मैंबर पार्लीमेंट सिमरनजीत सिंह मान तपा पहुंचे जिथे उन्होंने पत्रकारों के वलों पूछे गए सवालों के जवाब देंदे हुए कहा कि बंदी सिंघां अते राजवाणा की रिहाई होनी चाहिए है। उन्होंने कहा कि कानून सबना दे लई एक ही है। जिक्रयोग है कि मैंबर पार्लीमेंट सिमरनजीत सिंह मान तपा दियां अग्रवाल धर्मशाला विखे लोगों दियां समस्यावां सुनन उपरंत पत्रकारों के नाल गलबात कर रहे सन, जिस मौके उन्होंने इन्हां शब्दों का प्रगटावा किया। इस मौके केंद्र सरकार दे वलों जारी RDSS स्कीम दे तहत लोक सभा हलका संगरूर विच आउंदे तिना जिलियां लई बिजली दे नवीकरण संबंधी ग्रांटां जारी कीतियां गईयां ने। इस संबंधी वी उन्होंने जानकारी दित्ती। उन्होंने दस्सिया कि संगरूर दे लई 153 करोड़, मलेरकोटले दे लई 52 करोड़ अते जिला बरनाला दे लई 23 करोड़ रुपए जारी कीते गए ने, जिस दा काम 2025 तक मुकम्मल हो जाएगा। तपा मंडी तों अज दी आवाज दे लई विश्वजीत शर्मा दी रिपोर्ट। ਲਿਖਿਆ ਹੋਇਆ ਪਤਾ ਨਹੀਂ ਅਜੇ ਰੁਕਣ ਲੱਗੀ ਹੈ ਕਿ ਨਹੀਂ ਲੱਗੀ ਹੈ। ਜੇ ਨਹੀਂ ਰੁਕ ਰਹੀ ਹੈ ਤਾਂ ਫਿਰ ਮੈਨੂੰ ਰਿਸ਼ਤਾ ਪੈਣਾ, ਉਹਦੇ ਬਾਰੇ ਵੀ ਮੈਂ ਪਤਾ ਕਰਨਾ। ਹੋਰ ਜਿਹੜੀਆਂ ਇਸ ਇਲਾਕੇ ਦੀਆਂ ਤਕਲੀਫਾਂ ਹੈਗੀਆਂ, ਜਿਸ ਕਰਕੇ ਹੁਣ ਆਪਾਂ ਜੇ ਕੋਈ ਬਹੁਤ ਬਿਮਾਰ ਹੈ ਉਸਨੂੰ ਪ੍ਰਾਈਮ ਮਿਨਿਸਟਰ ਦੀ ਫੰਡ ਦੇ ਵਿੱਚੋਂ 3 ਲੱਖ ਰੁਪਈਆ ਦੇ ਸਕਦੇ ਹਾਂ। ਜੇ ਉਹਦੇ ਗੁਰਦੇ ਖਰਾਬ ਹੈ ਜਾਂ ਦਿਲ ਖਰਾਬ ਹੈ ਅਤੇ ਸੜਕਾਂ ਬਾਰੇ, ਜੇ ਸੜਕਾਂ ਹੈ ਨਹੀਂ ਗੀਆਂ ਉਹ ਵੀ ਅਸੀਂ ਬਹੁਤ ਬਣਾ ਦਿੱਤੀਆਂ ਹੈਗੀਆਂ। ਫਿਰ ਇਹ ਆਪਣੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਟੋਇਲੇਟ ਲੈਟਰੀਨਸ ਨਹੀਂ ਹੈ, ਨਲਕੇ ਹੈ ਨਹੀਂ ਗੇ, ਉਹ ਵੀ ਜੇ ਸਾਨੂੰ ਦੱਸ ਦਿਓ ਉਹ ਵੀ ਅਸੀਂ ਪੂਰੀਆਂ ਕਰਾਂਗੇ। ਅਤੇ ਜਿਹੜੀਆਂ ਜਿਹੜੀਆਂ ਤਕਲੀਫਾਂ ਤੁਹਾਨੂੰ ਹੈਗੀਆਂ ਉਹ ਸਾਨੂੰ ਦੱਸੋ, ਜਿਹੜਾ ਅਸੀਂ ਬਿਲਕੁਲ ਦਰੁਸਤ ਕਰ ਦਈਏ ਸ਼ਹਿਰ ਦੇ ਵਿੱਚ ਅਤੇ ਪਿੰਡਾਂ ਦੇ ਵਿੱਚ। ਮਰ ਸਾਹਿਬ ਅਜੇ ਤੱਕ ਗੱਡੀ ਦਾ ਕੋਈ ਸਟੋਪੇਜ ਨਹੀਂ ਹੋਇਆ ਜੀ, ਨਾ ਕੋਈ ਇੱਥੇ ਗੱਲਬਾਤ ਆਈ ਅਜੇ ਤੱਕ। ਚਲੋ ਫਿਰ ਉਹਦਾ ਪਤਾ ਲੈਂਦੇ ਹਾਂ ਜੀ ਕਿਉਂ ਨਹੀਂ। ਅਤੇ ਨੰਬਰ 2 ਦੇ ਬੰਦੀ ਸਿੰਘਾਂ ਦੀ ਜਿਹੜੀ ਰਿਹਾਈ ਬਾਰੇ ਕੀ ਕਹਿਣਾ ਚਾਹੁੰਦੇ ਜੀ ਤੁਸੀਂ ਜੀ ਇਹਦੇ ਬਾਰੇ? ਬੰਦੀ ਸਿੰਘਾਂ ਦੀ ਰਿਹਾਈ ਤਾਂ ਹੋਣੀ ਚਾਹੀਦੀ ਹੈ, ਰਾਜਵਾਣਾ ਸਾਹਿਬ ਦੀ ਵੀ ਹੋਣੀ ਚਾਹੀਦੀ ਹੈ, ਕਿਉਂ ਕਰਕੇ ਜਿਹੜੇ ਰਾਜੀਵ ਗਾਂਧੀ ਦੇ ਦੋਸ਼ੀ ਸੀਗੇ ਉਹਨਾਂ ਨੂੰ ਵੀ ਛੱਡ ਦਿੱਤਾ ਗਿਆ ਹੈ। ਅਤੇ ਜਿਹੜੀ ਬੀਬੀ ਬਾਨੋ ਗੁਜਰਾਤ ਦੀ ਸੀਗੀ ਜਿਹਦੇ ਉੱਤੇ ਬਲਾਤਕਾਰ ਹੋਇਆ ਸੀਗਾ ਅਤੇ ਉਹਦੇ ਰਿਸ਼ਤੇਦਾਰ ਮਾਰਦੇ ਸੀ, ਉਹ ਵੀ 15 ਅਗਸਤ ਨੂੰ ਪਿਛਲੇ ਸਾਲ ਆਜ਼ਾਦੀ ਵਾਲੇ ਦਿਨ ਮੋਦੀ ਸਾਹਿਬ ਨੇ ਰਿਹਾ ਕਰਦੇ ਸੀਗੇ। ਫਿਰ ਇਹ ਕਾਨੂੰਨ ਸਾਰਿਆਂ ਦੇ ਲਈ ਇੱਕ ਹੈ, ਜਿਵੇਂ ਆਰਟੀਕਲ 14 ਕਹਿੰਦੀ ਹੈ ਕੋਨਸਟੀਟਿਊਸ਼ਨ ਦੀ। ਫਿਰ ਬੰਦੀ ਸਾਰੇ ਸਾਡੇ ਛੱਡਣੇ ਚਾਹੀਦੇ ਹੈ, ਔਰ ਨਾਲੇ ਰਾਜਵਾਲ ਸਾਹਿਬ ਦਾ ਕੇਸ ਜਿਹੜਾ ਸੁਪਰੀਮ ਕੋਰਟ ਨੇ ਆਪਣਾ ਨਤੀਜਾ ਪੱਕਾ ਰੱਖਿਆ ਹੋਇਆ ਉਹਦੇ 'ਚ ਉਹਨਾਂ ਦੀ ਵੀ ਰਿਹਾਈ ਕੀਤੀ ਜਾਵੇ ਤਾਂ ਕਾਨੂੰਨ ਦੇ ਮੁਤਾਬਕ ਹੋਊਗੀ। ਅਤੇ ਪੰਜਾਬ ਦੇ ਹਾਲਾਤ ਬਾਰੇ ਕੀ ਕਹਿਣਾ ਚਾਹੁੰਦੇ ਜੀ ਤੁਸੀਂ? ਪੰਜਾਬ ਦੇ ਵਿੱਚ ਜਿਹੜਾ ਮਾਨ ਸਰਕਾਰ ਦੇ ਕੰਮਾਂ ਦਾ ਚੱਲ ਰਿਹਾ ਜੀ? ਮੇਰੇ ਹਲਕੇ ਦੇ ਵਿੱਚ ਤਾਂ ਬਿਲਕੁਲ ਠੀਕ ਹੈ, ਪਹਿਲਾਂ ਮੈਂ ਮੈਂਬਰ ਪਾਰਲੀਮੈਂਟ ਸੀਗਾ, ਕੋਈ ਦੰਗਾ ਫਸਾਦ ਨਹੀਂ ਹੋਣ ਦਿੱਤਾ, ਕੋਈ ਕਿਸੇ ਨੂੰ ਲੁੱਟ ਪਛੁੱਟ ਨਹੀਂ ਹੋਈ, ਕੋਈ ਕਿਸੇ ਕਿਸਮ ਦੀ ਨਹੀਂ ਹੋਈ। ਅਤੇ ਅਸੀਂ ਪੂਰਾ ਖਿਆਲ ਰੱਖ ਰਹੇ ਹਾਂ ਆਪਣੇ ਇਲਾਕੇ ਦੇ ਉੱਤੇ, ਜਿਹੜੀ ਕੋਈ ਤਕਲੀਫ ਹੁੰਦੀ ਹੈ ਮੈਨੂੰ ਆ ਕੇ ਲੋਕ ਦੱਸਦੇ ਹੈ, ਅਤੇ ਅੱਜ ਵੀ ਜਿਹੜੀ ਤਕਲੀਫ ਆ ਉਹ ਦੱਸੋਗੇ ਅਤੇ ਉਹ ਵੀ ਅਸੀਂ ਪੂਰੀ ਕਰਾਂਗੇ। ਅਜੇ ਤਾਂ ਮੇਰੇ ਸੰਗਰੂਰ ਦੇ ਹਲਕੇ 3 ਹੈਗੇ ਆ, ਇੱਕ ਸੰਗਰੂਰ ਹੈ, ਇੱਕ ਬਰਨਾਲਾ, ਇੱਕ ਮਲੇਰਕੋਟਲਾ। ਬਿਲਕੁਲ ਠੀਕ, 153 ਕਰੋੜ ਰੁਪਈਆ ਹੈ ਸੰਗਰੂਰ ਜ਼ਿਲ੍ਹੇ ਦੇ ਮਲੇਰਕੋਟਲੇ 52 ਕਰੋੜ ਰੁਪਈਆ ਅਤੇ 23 ਕਰੋੜ ਰੁਪਈਆ ਹੋਏ ਆ ਬਰਨਾਲੇ ਨੂੰ। ਸੋ ਇਹ ਚੀਜ਼ 2025 ਤੱਕ ਹੋ ਜੂਗੀ। ਕੋਈ ਵੀ ਤੁਹਾਡੀ ਇਹ ਫਰਿੱਜ ਹੈ, ਏਅਰ ਕੰਡੀਸ਼ਨਰ ਹੈ, ਹੀਟਰ ਹੈ, ਇਹ ਸੜ ਨਹੀਂ ਸਕੂਗਾ, ਕਿਉਂ ਕਰਕੇ ਬਿਜਲੀ ਨੇ ਫਲਕਚੁਏਟ ਨਹੀਂ ਕਰਨਾ ਹੈਗਾ। 2025 ਤੱਕ ਇਹ ਚੀਜ਼ ਪੂਰੀ ਹੋਊਗੀ ਅਤੇ ਇਹਦੇ 'ਚ ਕਾਫੀ ਖਰਚਾ ਹੋ ਰਿਹਾ। ਅਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇਹਦਾ ਕਿੰਨਾ ਜ਼ਿਲ੍ਹਿਆਂ ਦੀ ਮੇਰੀ ਮੀਟਿੰਗ ਹੋਈ ਹੈ ਤਾਂ ਮੈਂ ਕਿਹਾ ਕਿ ਜੇ ਪੈਸਾ ਇਹ ਸੈਂਟਰ ਦੇ ਰਿਹਾ ਤਾਂ ਫਿਰ ਸੈਂਟਰ ਹੀ ਉਹਦੇ ਕੰਟਰੈਕਟਰ ਕਰੂਗਾ। ਜੇ ਸੈਂਟਰ ਦੇ ਕੰਟਰੈਕਟਰ ਹੋਣਗੇ ਫਿਰ ਸਾਡੀ ਜ਼ਿੰਮੇਵਾਰੀ ਹੋਊਗੀ
कि असी देखांगे कि वो जिहड़ी क्वालिटी दीआं सारा खंभे वगैरह सारा कुछ ग्रिड लग रहे हैं उहदे विच हेरा फेरी ना होवे ते किन्ने डिप्टी कमिश्नर सरफेस कमेटी है बेनती कीती है कि छोटी जी विजिलेंस की कमेटी बना दो कि जिहड़ा इह मटीरियल सेंटर दे ठेकेदारां ने लाउणा है उहदे विच कमी ना होवे क्वालिटी।